11 अप्रैल ਨੂੰ ਹੋਣ ਜਾ ਰਹੇ ਵਿਧਾਨ ਸਭਾ ਹਲਕਾ ਧੂਰੀ ਦੀ ਜ਼ਿਮਨੀ ਚੋਣ ਦੇ ਲਈ ਚੋਣ ਮਹਿੰਮ ਸ਼ਿਖਰਾਂ ਤੇ ਹੈ। ਕਾਂਗਰਸ ਦੀ ਟਿਕਟ ਤੋਂ ਚੋਣ ਲੜ ਰਹੇ ਸੁਰਜੀਤ ਸਿੰਘ ਬਰਨਾਲਾ ਦੇ ਪੋਤਰੇ ਸਮਰ ਪ੍ਰਤਾਪ ਸਿੰਘ ਬਰਨਾਲਾ ਦੇ ਹੱਕ ਵਿੱਚ ਚੋਣ ਪ੍ਰਚਾਰ ਲਈ ਬੀਬੀ ਰਜਿੰਦਰ ਕੌਰ ਪੱਠਲ ਧੂਰੀ ਪਹੁੰਚੇ। ਇਸ ਮੌਕੇ ਉਹਨਾਂ ਵੋਟਰਾਂ ਨੂੰ ਇਸ ਵਾਰ ਕਾਂਗਰਸ ਦੀ ਮਦਦ ਕਰਨ ਦੀ ਅਪੀਲ ਕੀਤੀ। ਉਹਨਾਂ ਦਾਅਵਾ ਕੀਤਾ ਕਿ ਕਾਂਗਰਸ ਪਾਰਟੀ ਇਕਜੁੱਟ ਹੈ ਅਤੇ ਛੇਤੀ ਹੀ ਕੈਪਟਨ ਅਮਰਿੰਦਰ ਸਿੰਘ ਵੀ ਪ੍ਰਚਾਰ ਲਈ ਧੂਰੀ ਆ ਰਹੇ ਨੇ। ਬੀਬੀ ਪੱਠਲ ਨੇ ਕਿਹਾ ਕਿ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਮੁੱਦੇ ਤੇ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਦੁਨੀਆ ਦੇ ਲਈ ਇੱਕ ਮਿਸਾਲ ਨੇ, ਇਸ ਲਈ ਉਹਨਾਂ ਤੇ ਕੋਈ ਉਂਗਲੀ ਨਹੀਂ ਚੁੱਕੀ ਜਾ ਸਕਦੀ। ਉਹਨਾਂ ਕਿਹਾ ਕਿ ਮੋਦੀ ਸਰਕਾਰ ਸੋਚੀ ਸਮਝੀ ਸਾਜ਼ਿਸ਼ ਤਹਿਤ ਉਹਨਾਂ ਨੂੰ ਬਦਨਾਮ ਕਰ ਰਹੀ ਹੈ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਬਾਰੇ ਕਈ ਟਿੱਪਣੀਆਂ ਵੀ ਕੀਤੀਆਂ। ਸਰਦਾਰ ਮਨਮੋਹਨ ਸਿੰਘ ਦੀ ਸ਼ਖਸੀਅਤ ਉੱਤੇ ਕੋਈ ਵੀ ਸ਼ੱਕ ਨਹੀਂ ਕੀਤਾ ਜਾ ਸਕਦਾ। ਬਿਲਕੁਲ, ਜੇ ਕੋਈ ਇਗਜ਼ਾਮਪਲ ਦੁਨੀਆ ਦੀ ਬਣਾਉਣੀ ਹੋਵੇ ਤਾਂ ਸਭ ਤੋਂ ਵੱਧ ਬੇਦਾਗ ਇਨਸਾਨ ਹੈ। ਜਾਣ ਬੁੱਝ ਕੇ ਮੋਦੀ ਸਰਕਾਰ ਕੋਲ ਨਾ ਤਾਂ ਕੋਈ ਮੁੱਦਾ ਹੈ, ਨਾ ਕੋਈ ਕੰਮ ਹੈ ਅਤੇ ਨਾ ਕੋਈ ਕਾਰਗੁਜ਼ਾਰੀ ਹੈ। ਇਸ ਲਈ ਐਵੇਂ ਉੱਜੜੀਆਂ ਖੱਡਾਂ ਛੱਤ ਮਾਰਦੇ ਆ, ਉਹਦੇ ਵਿੱਚ ਕੋਈ ਸੱਚਾਈ ਨਹੀਂ। ਸਰਕਾਰ ਦੀ ਇੱਕ ਤਾਂ ਫੇਲਿਓਰ ਸਟੇਟ ਸਰਕਾਰ ਦੀ, ਸੈਂਟਰ ਸਰਕਾਰ ਦਾ ਜਿਹੜੀ NDA ਦੀ ਸਰਕਾਰ ਹੈ ਉਹਦਾ ਵਿਤਕਰਾ ਪੰਜਾਬ ਦੇ ਨਾਲ, ਇਹ ਦੋ ਮੁੱਖ ਗੱਲਾਂ ਨੇ ਜਿਹਦੇ 'ਤੇ ਆਧਾਰਿਤ ਸਾਰੇ ਇਸ਼ੂ ਨੇ। ਸਾਡੀ ਸੂਬੇ ਦੀ ਜਿਹੜੀ ਸਰਕਾਰ ਹੈ ਅੱਜ ਪੰਜਾਬ ਦਾ ਬੇੜਾ ਪੂਰੀ ਤਰ੍ਹਾਂ ਸਾਰੇ ਪਾਸਿਆਂ ਤੋਂ ਗਰਕ ਕਰਨ ਵਾਸਤੇ ਤੁਲੀ ਵੀ ਹੈ। ਔਰ ਮੈਂ ਸਮਝਦੀ ਹਾਂ ਕਿ ਜਿੰਨਾ ਅੱਜ ਦੇ ਸਮੇਂ ਦੇ ਵਿੱਚ ਵਿਨਾਸ਼ ਹੋਇਆ ਪੰਜਾਬ ਦਾ, ਇਹ ਪੈਸਾ 382 ਕਰੋੜ ਰੁਪਏ ਤੋਂ ਵੱਧ 390 ਦੇ ਕਰੀਬ ਬਣਦਾ ਹੈ, ਇਹ ਅੱਜ ਤੱਕ ਉਹ ਪੈਸਾ ਖਰਚ ਨਹੀਂ ਕਰ ਸਕੇ। ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਕਿਤੇ ਵੀ ਜੁੜੋ। ਆਪਾਂ ਮਿਲਾਂਗੇ ਫੇਸਬੁੱਕ ਤੇ, ਅਸੀਂ ਦਿਖਾਂਗੇ ਯੂਟਿਊਬ ਤੇ, ਸਾਨੂੰ ਫੋਲੋ ਕਰੋ ਟਵਿੱਟਰ ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।